الحمدللہ والصلاۃ علی اہلھا، اما بعد، اعوذ باللہ من الشیطان الرجیم، بسم اللہ الرحمن الرحیم، قل اللہم مالک الملک تؤتی الملک من تشاء وتنزع الملک ممن تشاء وتعز من تشاء وتذل من تشاء بیدک الخیر انک علی کل شیء قدیر۔ بولنا چاہیے سر، بندہ سوچ کے کچھ ہوتا ہے، جو حکم ہوتا ہے پڑھنا ہوتا ہے۔ میں جو پڑھنا ہے پہلے موضوع دسنا، کیونکہ آٹھ ٹانگا میں پڑھن دا دے جہدے بارے چ ہوے او سنیا، جہدے باقی نیویں نیویں ہو کے نکل جانا۔ پڑھنا میں کیے کہ حسین دا نانا کی کر سکتا ہے؟ بلکہ دسنا جا کی ہے جا نہیں کر سکتا۔ موضوع پڑھتا ہی نہیں، بس چار ٹولے ادھر دیتے، پانچ ادھر دیتے، شورا لائیا، پیسے لیٹ لگا۔ میں تین دس کے جا کہ میرا رسول کی ہاتھ کھڑے کر لو جی، چڈے بنا لو جی، اینج کر لو۔ انڈو بندہ خود بولے قل اللہم مالک الملک، میرے محبوب تسی فرما دیو نا کہ اے اللہ تو ملک دا مالک ہے۔ یہ میری سمجھ نہیں ہونی، مولوی کسی دی بھی نہیں ہونی۔ اے اللہ تو ملک دا مالک ہے، تو دل ملک کا من تشا، جنو دل کرتا ہے ملک۔ میں تو تقریر کر چھڑی ہے، تین سمجھ نہیں آئی۔ جنو چاہنا ہے ملک دے دینا ہے، وطن ذل ملک میں من تشا، جدے کولو چاہنا ہے ملک کھول لے، ساری خیر تیرے قدرت دے ہاتھ ہے۔ انک علی کل شیء قدیر، ہر چیز تے قادر ہے۔ بس ان چاہی ہوں وہ بھی سارے خطیب بن گئے ہیں، جی ایت پڑھتے ہیں وہ ترجمہ بھی نہیں کرتے، چار ٹول ادھر دے تے چار ادھر دے۔ ملک اللہ کہتا ہے جن چاہے ملک دینا، تے جدے کولو چاہ ملک ہے۔ سویر تین یاد رہے گا میں جو پڑھ کے چلے ہیں، جنو چاہنا ملک دینا، جدے کولو چاہنا ملک کھولے۔ میں آئی تھی نا، میں نے بلایا مثال لگا دین سمجھ تینو آ جائے گی، پھر اگر ایتا دی میں پروار کر رہی ہے۔ اے مینو کہن شاہ جی، اے لو تواڈے واسطے کڑی منگوائیے، ایک گفٹ دے طور تے لے جو، پر ایدے تو ٹائم نہیں ویکھنا۔ سبحان اللہ سبحان اللہ، میرا خیال میں گل کر گیا، تیری سمجھ نہیں آئی۔ شاہ جی آؤ، اے دو دن ایتھے رہو، اسا سیڈی 70 تواڈے لئی لئیے، اے لو لے جو، پر انوں تے بہنا نہیں۔ سبحان اللہ، نہیں ایک مثال اور دینا، ایک اور، اے تسبیح لے آندی مدینیو تے مرشد لے جو، پر ایدے اُتے پڑھنا دیکھو ایڈی پونڈی مثال ہے کہ تسی ہس پے ہو، یہ کیویں ہو سکتا ہے؟ کیویں ہو سکتا ہے؟ پیر ملیو رب ملک دے وے تے اختیار نہ دے۔ میرا خیال تیری سمجھ گل آ گئی ہے نا۔ میں چار ملک قرآن چو پڑھنے نے، چار، صرف ملک، صرف ملک، کبیر ملک، عظیم ملک، اودا ملک۔ چار ملک، صرف ملک، کبیر ملک، بڑا ملک،
عظیم ملک، آلہ ملک، تے پھر اودہ ملک۔ ہن ویکھنا اے جنوں صرف ملک دتا سو وہ کی کر سکتا ہے، جنوں بڑا ملک دتا ہے وہ کی کر سکتا ہے، جنوں عظیم دتا ہے وہ کی کر سکتا ہے، جنوں اپنا دے چھڈیا سو۔ سبحان بولے جی کوئی سوال لگا۔ دنیا دا سونا نبی یوسف علیہ السلام اج ہاتھ اٹھا کے دعا پہ منگتے ہیں، رب قد آتیتنی من الملک، اے پروردگار مینو ملک دے، نہ کبیر منگیا سو نہ عظیم منگیا نے، نہ اودے ملک نو ہاتھ کون پایا۔ قد آتیتنی من الملک، صرف ملک دے، بس 15 منٹ لگن گے اس مولوی کو گزرن دی تے پھر نبی دے ویڑے وڑ جانا، صرف ملک دے۔ یہ دا مطلب ہے مانگ کے لیا ہے، نہ کبیر لیا ہے نہ عظیم لیا ہے نہ وہ دا، کی لیا ہے اچھی بولو کی ملک۔ اختیار کیے قید خانے جو بیٹھے ہیں دو قیدی آ گئے، دو قیدی، ایک بادشاہ شراب پیاندا سی ساقی، ایک بادشاہ ٹکر کھواندا سی اے نان بھائی سی، دوواں سلاے موت دا حکم ہے، کوٹھی لگے ہیں۔ یوسف علیہ السلام نے اعلان کر دیتا، آؤ جو رات نو خواب وچ ویکھو میں دنے دساں گا بھی کی ہوئے گا۔ سبحان اللہ، او لوکی تا میرا پوچھتے نے جے پہلی پوڑی چا پر ڈگ پے تے میری تقریر فیل ہو جائے گی، پوچھو ہن کی ہویا۔ او جڑا شراب پیان والا سی او کچھ شریف سی، تے جڑا سی نا روٹی کھوان والا او شریف سی، پتمی سی۔ رات نو ستیاں پیا ساکی نے خواب ویکھیا کہ انگور نچوڑ دا پیا، انگور تے او نچوڑ کے بادشاہ نوں پیاندا پیا۔ سویرے اٹھ کے نال دے نوں کہندا کامیا اٹھ نہ، اٹھ یار میں ڈردا، پرسوں آپاں پھانسی لگنا ہے، تے اے کدے بادشاہ ویلنے تے نہیں پیڑے گا، میں انگور پر نچوڑ دا، تے میں سنیا ہے، میں سنیا ہے کہ اے ساڈے قید خانے چ اک سونا بندہ ہے، جو ویکھیے رات نوں او دنے بڑی لوگ تعریف کرتے آ چلیے، انہیں کہا اچھا تو تے رات ویکھیا نا، تو ٹھیک ہے کہ میں بھی گڑ گڑا کے خواب جی بچہ پہ دس اتو تو میں موضوع شروع کیا ایک خواب سونا انگور نچوڑنا پیا، قرآن کے سارا نچوڑنا پیا، بادشاہ پیانا اسی کوٹھی لگے ہاں، میرے نال بنے گا کی، اجے انہیں گل مکائی نہیں، تو دوجا دا جی میں بھی ویکھیا ہے، جھوٹا سی چونی وڈ کے کہندا ہوئے جھوٹ تے عام پنگے نہیں بولی دا، بندے دے سر سونا کلائے دے بھی جھوٹ بولے نے، امڑیا نہیں مجلس ہوتا نہ آئے، اٹھ کے کھڑا ہو گیا، اج ترچھی نظر ویکھی یعقوب دے بیٹے نے، اوے ملک والے دا پیار لگا دسن، اج ویکھیا، ویکھ کے کہن گے تو بھی ویکھیا، سبحان اللہ، موقع دے رہا نبی پی شرم کر جا کہ جی، پھر بھی نبی رحیم تے کریم ہوتا ہے، فرمایا چو جو جو کر جا کے آرام کرو، جدو دوپہر کا ٹکر آئے گا نا ادو دونوں آویا جی، تو میں تبیر دساں گا، مطلب کی کہ شاید شرم آ جائے کہ نبیاں دے بوئے دے بہ کے جھوٹ بولو، جھوٹ بولی دا نہیں، یہ دونوں ٹر گئے، جدو مڑ کے ٹرے نا تو وہ ساقی نو کہندا ہونیا یا کر تو جھوٹ بولیا، ویکھی سونا کڈا سی، انہیں کہا نہیں ہوئے، پتا تو لگے کہندا کی آئے جناب یوسف علیہ السلام دے دربار وچ اختیار لگا پڑھن قران چوں، آگے بہ گئے، کھڑوتا ہے ساقی، انج ویکھ کے فرمایا کی ویکھی، او کمبی جاندا ہے، کہندا جی تین دو رہ گئے پھانسی لگن وچ تے میں ویکھیا،
ਕਿ ਅੰਗੂਰ ਨਚੋੜਦਾ ਪਿਆ ਤੇ ਪਾਤਸ਼ਾਹ ਨੂੰ ਸ਼ਰਾਬ ਪਿਆ ਪਿਆਉਣਾ ਤੇ ਦੱਸ ਸੋਹਣਿਆ ਮੇਰੇ ਨਾਲ ਕੀ ਬਣੇਗਾ। ਹੁਣ ਵੇਰ ਦਾ ਮੁਲਕ ਦਾ ਮਾਲਕ ਕਹਿੰਦਾ ਬਹਿ ਜਾ ਕੁਝ ਨਹੀਂ। ਮੈਂ ਗਲਤ ਜਗ੍ਹਾ ਤੇ ਪੜ੍ਹਨਾ ਸ਼ੁਰੂ ਕੀਤਾ, ਬਹਿ ਜਾ ਕੁਝ ਨਹੀਂ ਹੁੰਦਾ, ਤੂੰ ਪਰਸੋਂ ਪਰੀ ਹੋ ਜਾਏਗਾ, ਤੂੰ ਪਰਸੋਂ ਪਰੀ ਹੋ ਜਾਏਗਾ। ਅਜੇ ਤਿਆਰ ਨਹੀਂ ਮੈਂ ਪੜਿਆ, ਹੁਣ ਖਲੋਤਾ ਗੱਪੀ ਤੂੰ ਕੀ ਵੇਖਿਆ, ਸਿਰ ਤੇ ਛਾਪਾ ਚੰਗੇਰੇ ਵਿੱਚ ਰੋਟੀਆਂ ਨੇ। ਜਦ ਸੂਰਤ ਯੂਸਫ ਪੜਨਾ ਤਰਜਮੇ ਕਰਨ ਡਿਆ ਵਿੱਚੋਂ ਕਾਂ ਤੇ ਇੱਲਾਂ ਤੇ ਗਿਰਜਾ ਤੇ ਕੰਬੇ ਅੱਜ ਝੂਰੇ ਮਾਰ ਕੇ ਰੋਟੀਆਂ ਚੁੱਕਦੇ ਨੇ ਪੈ। ਇਹ ਦੱਸ ਮੇਰੀ ਖਾਬ ਦੀ ਤਵੀਰ, ਮੇਰੇ ਖਾਬ ਦੀ ਤਵੀਰ ਕੀ ਹੈ? ਅੱਜ ਯੂਸਫ ਅਲੈਹ ਸਲਾਮ ਨੇ ਵੇਖ ਕੇ ਕਿਹਾ ਇੰਜ ਹੀ ਵੇਖਿਆ ਸੀ, ਅਜੇ ਵੀ ਨਵੀਂ ਟਾਈਮ ਦੇ ਰਿਹਾ, ਇੰਜ ਹੀ ਵੇਖਿਆ ਸੀ। ਹੁਣ ਮੇਰੇ ਇਸ ਨੁਕਤੇ ਅਗਰ ਬੋਲੇ ਨਾ ਤੇ ਇੱਥੇ ਤਕਰੀਰ ਖਤਮ ਕਰਕੇ ਮੈਂ ਅਬਦੁੱਲ ਨਵੀਂ ਚਿਸ਼ਤੀਆਂ ਨੂੰ ਅੱਗੇ ਤੇਰੇ ਸਿਰ ਤੂੰ ਤੇਰੀ ਲਾਸ਼ ਲਟਕਦੀ ਰਹਿ ਗਈ ਮਿਸਰ ਦੇ ਬਾਜ਼ਾਰ ਵਿੱਚ, ਔਰ ਤੇਰੇ ਸਿਰ ਚੋਂ ਕਾਂ ਤੇ ਗਿਰਜਾ ਠੂਕੇ ਮਾਰ ਮਾਰ ਕੇ ਤੇਰਾ ਮਗਜ਼ ਖਾਣਗੇ। ਉਹ ਕੀ ਆਂਦਾ ਮੈਂ ਤੇ ਵੇਖੇ ਹੀ ਕੋਈ ਨਹੀਂ। ਹੁਣ ਇਖਤਿਆਰ ਸੁਣੀ, ਇਖਤਿਆਰ ਫਿਰ ਸਵਾਲ ਲੱਗ ਗਈ, ਮੈਂ ਤੇ ਵੇਖੇ ਹੀ ਕੋਈ ਨਹੀਂ, ਮੈਂ ਬੋਲੋ ਸੀ ਮੇਰੇ ਮੂੰਹੋਂ ਨਿਕਲ ਗਿਆ। ਹੁਣ ਤਕਦੀਰ ਨਹੀਂ, ਤਕਦੀਰ ਤਰ ਜਾਂਦੀ ਹੈ, ਇਹ ਕਜ਼ਾ ਬਣ ਗਈ। ਇਹਦਾ ਮਤਲਬ ਇਹ ਜਿਹੜਾ ਮੁਲਕ ਦਾ ਮਾਲਕ ਹੋਵੇ, ਜਿਹਨੂੰ ਅੱਲਾ ਮੁਲਕ ਦੇਵੇ, ਉਹਦੇ ਮੂੰਹੋਂ ਨਿਕਲੀ ਹੋਈ ਗੱਲ ਤਕਦੀਰ ਨਹੀਂ ਕਜ਼ਾ ਬਣ ਜਾਂਦੀ। ਜਿਹਨਾਂ ਨੂੰ ਸਮਝ ਆਈ ਉਹਦੇ ਹੱਥ ਖੜੇ ਕਰੋ, ਜਿਹਨੂੰ ਗੱਲ ਨਹੀਂ ਚਾਹੀਦੀ। ਮੈਂ ਬਾਬਾ ਜਲਦੀ ਜਲਦੀ ਆਪਣੇ ਰੱਬੀ ਦੇ ਵੇੜੇ ਆਉਣਾ ਚਾਹੁੰਦੇ ਹਾਂ, ਯਾਨੀ ਸਿਰਫ ਮੁਲਕ ਦਾ ਮਾਲਕ ਜੋ ਇਹਨਾਂ ਦੋ ਫੁੱਲਾਂ ਵਿੱਚੋਂ ਕੱਢਦਾ। ਇਹ ਮਸਲਾ ਜੀ ਬਰੇਲਵੀਆਂ ਦਾ ਮੌਲੀਆਂ ਨੂੰ ਕਹਿ ਦੱਸਿਆ ਕਰਦੇ ਨੇ, ਜਿਹੜਾ ਸਿਰਫ ਮੁਲਕ ਦਾ ਮਾਲਕ ਹੋਵੇ ਜੋ ਮੂੰਹ ਕੱਢਦਾ, ਉਹ ਤਕਦੀਰ ਤੇ ਦੁਆ ਮੰਗਿਆ ਟਲ ਜਾਂਦੀ ਕਜ਼ਾ ਟਲਦੀ। ਕਜ਼ਾ ਉਹਨੇ ਕਿਹਾ ਭਾਵੇਂ ਤੂੰ ਵੇਖਿਆ, ਮੂੰਹ ਬੋਲੋਗੇ ਤੇ ਮਜ਼ਾ ਆਏਗਾ, ਭਾਵੇਂ ਨਹੀਂ ਵੇਖਿਆ ਹੁਣ ਇਹ ਕਜ਼ਾ ਬਣ ਗਈ, ਤੂੰ ਫਾਂਸੀ ਲੱਗੇਗਾ। ਇਹ ਕੌਣ ਹੈ? ਮੁਲਕ ਦਾ, ਸਿਰਫ ਜਿਹਨੂੰ ਅੱਲਾ ਨੇ ਮੁਲਕ ਦਿੱਤਾ। ਇੱਕ ਇੱਕ ਫਿਗਰਾ ਵਾਇਲਾ ਰਾਇਦਾ ਸਮਾ ਰਾਇਦਾ ਨਹੀਂ ਮਾਂਬਾ ਮੁਲਕਨ ਕਬੀਰਾ। ਮੈਂ ਤਾਂ ਪੜਿਆ ਅੱਲਾ ਪਿਆਦਾ ਕਿਆਮਤ ਦਾ ਦਿਨ ਹੋਏਗਾ ਜਿੱਧਰ ਵੇਖਣਗੇ ਜਨਤੀ ਸਲਤਨਤ ਦੀ ਵਸਤ ਹੋਏਗੀ ਔਰ ਨੇਮਤਾਂ ਦੀ ਬਹੁਤਾਤ ਹੋਏਗੀ। ਇਹ ਮੁਲਕ ਕਬੀਰ, ਸਿਰਫ ਮੁਲਕ ਮਿਲਿਆ ਯੂਸਫ ਅਲੈਹ ਸਲਾਮ ਨੂੰ ਤੇ ਕਬੀਰ ਮਿਲਿਆ ਜਨਤੀ ਨੂੰ। ਜਨਤੀ ਅਖਤਿਆਰ ਕੀ ਹੋਏਗਾ? ਅਖਤਿਆਰ ਸਾਹਿਬ ਮੇਰੇ ਨਬੀ ਨੇ ਫਰਮਾਇਆ ਜੰਨਤ ਦਾ ਹੋਏਗਾ ਚਸ਼ਮਾ, ਚਸ਼ਮਾ ਹੱਥ ਚ ਹੋਏਗਾ ਛੋਟਾ ਜਨਤੀ ਦੇ, ਉਹ ਚਸ਼ਮਾ ਇੱਥੇ ਆ ਅੱਜ ਛੋਟੇ ਦਾ ਇਸ਼ਾਰਾ ਕਰਕੇ ਜਨਤੀ ਟੁਰ ਪਵੇਗਾ, ਜਿਵੇਂ ਕੁੱਤਾ ਟੁਰਦਾ ਨਾ ਪਿੱਛੇ ਮਾਲਕ ਦੇ, ਅੱਗੇ ਅੱਗੇ ਉਹ ਟੁਰੇਗਾ, ਉਹ ਚਸ਼ਮਾ ਖਾਲਾ ਬਣ ਕੇ। ਨਹੀਂ ਯਾਰ ਨਹੀਂ ਨਹੀਂ, ਮੈਂ ਮੇਰੇ ਖਿਆਲ ਸਮਝਾ ਨਹੀਂ ਸਕਿਆ। ਕਬੀਰ ਮੁਲਕ ਵਾਲਾ ਅੱਗੇ ਅੱਗੇ ਤੇ ਉਹ ਚਸ਼ਮਾ ਜਿਹੜਾ ਖਾਲਾ ਬਣ ਕੇ ਜਨਤੀਓ, ਉਹ ਜਨਤੀਓ ਚਸ਼ਮੇ ਤੇ ਟੁਰਦੇ ਹੀ ਨਹੀਂ, ਪਾਣੀ ਵਗ ਪਵੇ ਤੇ ਟੁਰ ਪੈਂਦੇ ਨੇ। ਆ ਮੈਂ ਤੈਨੂੰ ਵਿਖਾਵਾਂ, ਕਦੀ ਨਬੀ ਮੇਰੇ ਨੇ ਮਸ਼ਕੇ ਚ ਹੱਥ ਪਾ ਕੇ ਅੰਜ ਕੀਤਾ ਤੇ ਪੰਜ ਉਂਗਲੀਆਂ ਦੇ ਚਸ਼ਮੇ ਬਣਾ ਲਏ। ਬਸ ਗੱਲ ਬਿਲਕੁਲ ਇੱਕ ਦੋ ਮਿੰਟ ਦੀ ਹੋਰ ਰਹਿ ਗਈ। ਮੁਲਕ ਵਾਲਾ ਜੋ ਮੂੰਹੋਂ ਕੱਢੇ ਕਦਾ ਬਣਦੀ ਏ, ਕਬੀਰ ਮੁਲਕ ਵਾਲਾ ਇਸ਼ਾਰਾ ਕਰੇ ਤੇ ਪਾਣੀ ਦੇ ਚਸ਼ਮੇ ਨਾਲ ਬੋਲੋ ਦੱਸੇ ਟੁਰ ਪੈਂਦੇ। ਔਰ ਅਜ਼ੀਮ ਮੁਲਕ, ਮੈਂ ਬਹਿਸ ਕਰ ਨਹੀਂ ਰਿਹਾ, ਇੱਕ ਇੱਕ ਫਿਗਰਾ ਪੜ ਰਿਹਾ। ਫਲਕਤ ਆਤੈਨਾ ਅਲਾ ਇਬਰਾਹੀਮ ਅਲਕਿਤਾਬ ਵਲ ਹਿਕਮਤ ਵਾਤੈਨਾ ਮੁਲਕਨ ਅਜ਼ੀਮਾ। ਅੱਲਾ ਕਹਿੰਦਾ ਅਸੀਂ ਇਬਰਾਹੀਮ ਤੇ ਆਲ ਇਬਰਾਹੀਮ ਨੂੰ ਅਜ਼ੀਮ ਮੁਲਕ ਦਿੱਤਾ। ਕੀ ਦਿੱਤਾ? ਅਸੀਂ ਇੱਕ ਵਾਰੀ ਤੂੰ ਹਾਜ਼ਰਾ, ਮੁਲਕ ਵਾਲਾ ਕੀ ਕਰਦਾ? ਜੋ ਮੂੰਹ ਕੱਢੇ ਕੀ ਬਣ ਜਾਂਦੀ? ਕਸਾ। ਕਬੀਰ ਵਾਲਾ ਕੀ ਕਰਦਾ? ਇਸ਼ਾਰਾ ਕਰੇ ਤੇ ਚਸ਼ਮੇ ਖਾਲੇ ਬਣ ਕੇ ਮਗਰ
ਟੁਰ ਪੈਂਦੇ ਨੇ। ਅਸੀਂ ਮੁਲਕਾਲਾ ਕੀ ਕਰਦਾ ਮੇਰੇ ਬੇਟੇ, ਮੈਂ ਪਾਵਨ ਸ਼ਹਿਰ ਅਰਾਕ ਚ ਵੇਖਿਆ ਜਾ ਕੇ, ਮੈਂ ਉਹ ਟਿੱਬਾ ਵੇਖਿਆ ਜਿਹਦੇ ਤੇ ਖਲੋ ਕੇ ਉਸ ਬਗੈਰਤ ਨੇ ਜਨਾਬ ਇਬਰਾਹਿਮ ਅਲੈਹਿਸ ਸਲਾਮ ਜਿਹਾ ਦੇ ਵਿੱਚ ਸੁੱਟਿਆ ਸੀ। ਬਿਲਕੁਲ, ਫਿਰ ਉਹ ਸ਼ਹਿਰ ਵੇਖਿਆ ਮਹਲ ਨਮਰੂਦ ਦਾ, ਜਿਹੜੀ ਜਗ੍ਹਾ ਤੇ ਉਹ ਰਹਿੰਦਾ ਸੀ, ਅਜੇ ਵੀ ਉਹ ਖੰਡਰਾਤ ਮੌਜੂਦ ਨੇ। ਮੈਂ ਅਰਜ਼ ਕਰ ਰਿਹਾ ਸੁਪਰੀ ਗੌਰ ਦੇ ਨਾਲ, ਜਾ ਸੁੱਟਿਆ ਇਬਰਾਹਿਮ ਅਲੈਹਿਸ ਸਲਾਮ ਦੀ ਮੁਲਕ ਦੇ ਇਤਿਹਾਸ ਸੁਣੇ ਤੇ ਸੁੱਟ ਦਿੱਤਾ। ਤਿੰਨ ਦਿਨ ਗੁਜ਼ਰ ਗਏ ਨੇ, ਤਿੰਨ ਦਿਨ ਗੁਜ਼ਰ ਗਏ ਨੇ, ਅੱਗੇ ਇਬਰਾਹਿਮ ਅਲੈਹਿਸ ਸਲਾਮ ਗਿਆ, ਇੱਕੋ ਧੀ ਸੀ ਨਮਰੂਦ ਦੀ, ਰਾਜ਼ਾ ਨਾ ਹੈ, ਆਪਣੇ ਅੱਬੇ ਨੂੰ ਕਹਿੰਦੀ ਹੈ, ਅੱਬਾ ਵੇ ਅੱਬਾ ਮੈਂ ਉਹ ਬੰਦਾ ਵੇਖਣਾ ਜਿਹਨੂੰ ਪਰਸੋਂ ਆਗ ਵਿੱਚ ਸੁੱਟਿਆ ਸੀ। ਨਹੀਂ ਪਤਾ ਤੁਸੀਂ ਕੀ ਸੁਣਦੇ ਹੋ, ਕਹਿੰਦਾ ਇਹਨੂੰ ਕਹੋ ਉਹਨਾਂ ਨੂੰ ਸੱਦਿਆ ਕਰੋ ਜਿਹੋ ਜਿਹਾ ਤੁਸੀਂ ਸੁਣਦੇ ਹੋ। ਉਹ ਬੰਦਾ ਵੇਖਣਾ ਜਿਹਨੂੰ ਪਰਸੋਂ ਆਗ ਵਿੱਚ ਸੁੱਟਿਆ ਸੀ। ਉਹਨੇ ਕਹੋ ਬੇਵਕੂ ਜ਼ਰਬੇ ਬੇਵਕੂ ਕੁੜੀ, ਉਹ ਉੱਥੇ ਦੇ ਪੱਥਰ ਪਾਣੀ ਬਣ ਜਾਂਦੇ ਨੇ, ਉੱਡਦੇ ਪੰਛੀ ਕਬਾਬ ਬਣ ਕੇ ਡਿੱਗ ਪੈਂਦੇ ਨੇ, ਵੱਡੇ ਪਿਘਲ ਕੇ ਪਾਣੀ ਬਣ ਜਾਂਦੇ ਨੇ, ਤੇ ਉਹ ਤੇ ਗੋਸ਼ਤ ਦਾ ਇਨਸਾਨ ਸੀ, ਸੜ ਗਿਆ ਹੋਏਗਾ, ਲੱਭਣਾ ਹੀ ਕੱਖ ਨਹੀਂ, ਕੀ ਵੇਖਣੇ। ਉਹਨੇ ਕਿਹਾ ਪਿਓ ਚਵਲਾ ਨਾ ਮਾਰ, ਮੇਰਾ ਦਿਲ ਮੰਨਦਾ ਹੈ, ਮੇਰਾ ਦਿਲ ਮੇਰਾ ਕਿ ਉਹਨੂੰ ਅੱਗ ਸਾੜਿਆ ਨਹੀਂ। ਬੱਚੀਏ ਇਹ ਕਬਾਬ ਬਣਦੇ ਨੇ, ਉੱਡਦੇ ਪੰਛੀ, ਪੱਥਰਾਂ ਦੇ ਪਾਣੀ ਬਣਦੇ ਨੇ। ਉਹਨੇ ਕਿਹਾ ਬਾ ਜੋ ਵੀ ਹੈ, ਇੱਕ ਵਾਰੀ ਇਜਾਜ਼ਤ ਦੇ, ਮੈਂ ਤੇਰੇ ਮਹੱਤ ਤੇ ਚੜ ਕੇ ਵੇਖਾਂ। ਕੀ ਨਾਂ ਉਸ ਕੁੜੀ ਦਾ? ਰਾਜ਼ਾ। ਇਹ ਅਜ਼ੀਮ ਮੁਲਕ ਵਾਲੇ। ਉਹਨੇ ਕਿਹਾ ਬੇਟਾ ਇਜਾਜ਼ਤ। ਇਹ ਹੁਣ ਮਗ ਤੇ ਚੜੀ, ਮੇਰਾ ਵੇਖੀ ਮਗ ਤੇ, ਇਹਨੇ ਇੰਜ ਚਾਤੀ ਮਾਰੀ ਕੀ ਕਰਦੀ, ਹਾ ਹੈ ਇਹ ਕੀ। ਇਲਮ ਸੁਣਿਆ ਕਰੋ ਥੋੜੇ ਨੇ, ਹਾ ਹੈ ਇਹ ਕੀ। ਪਲੰਗ ਪਿੱਛੇ ਹੈ, ਤਕੀਏ ਲੱਗੇ ਨੇ, ਇਬਰਾਹਿਮ ਅਲੈਹਿਸ ਸਲਾਮ ਨੇ ਢੋ ਲਾਈ, ਇੱਕ ਬੰਦਾ ਪੈਰਾਂ ਨਾਲ ਪੱਖਾ ਨਾ ਚੱਲਦਾ। ਤੁਸੀਂ ਇਬਰਾਹਿਮ ਹੋ? ਸਰਕਾਰ ਨੇ ਕਿਹਾ ਨਾਮ, ਹਾਂ। ਤੁਹਾਨੂੰ ਅੱਗ ਸਾੜਿਆ ਨਹੀਂ? ਸਰਕਾਰ ਨੇ ਫਰਮਾਇਆ ਨਹੀਂ। ਅਸੀਂ ਸਿਰਫ ਤੈਨੂੰ ਇਕੱਲੇ ਹੋ? ਫਰਮਾਇਆ ਨਾ, ਜਿਹੜਾ ਮੈਨੂੰ ਮੰਨ ਲਵੇ ਨਾ। ਅਜ਼ੀਮ ਮੁਲਕ ਲੱਗਾ ਦੱਸਣ ਯਾਰ, ਤੇਰੀ ਸਮਝ ਨਹੀਂ ਆ ਰਿਹਾ। ਅਜ਼ੀਮ ਅਜੇ ਤੇ ਮੈਂ ਰਸੂਲ ਦੇ ਵਿਹੜੇ ਵੜਨਾ। ਉਹਨੇ ਕਿਹਾ ਗੱਲ ਸੁਣ, ਜਿਹੜਾ ਮੇਰਾ ਕਲਮਾ ਪੜ ਉਹਦੀ ਵੀ ਕਰੀਬ ਆਗ ਨਹੀਂ ਜਾਂਦੀ। ਇਹ ਨਮਰੂਦ ਦੀ ਬੇਟੀ ਕਹਿਣ ਲੱਗੀ, ਲੈਵੇ ਸੋਹਣੇ, ਤੂੰ ਮੇਰੇ ਬਾਪ ਨੂੰ ਕਿਹਾ ਸੀ ਕਲਮਾ ਪੜ, ਉਹਨੇ ਮੰਨਿਆ ਨਹੀਂ, ਕਾਸ਼ ਮੈਨੂੰ ਕਵੇ। ਇਸ ਲੜਕੀ ਨੇ ਕੀ ਕੀਤਾ? ਆਪਣਾ ਦੁਪੱਟਾ ਲਾਇਆ, ਐਵੇਂ ਆਪਣੀ ਕਮਰ ਨਾਲ ਬੰਨ ਕੇ, ਇਹ ਕਹਿਣ ਲੱਗੀ ਸੱਤਵੀਂ ਮੰਜ਼ਲ ਤੇ ਖੜੀ ਆ, ਮੈਂ ਖਲੀਲੁੱਲਾ ਕਹਿ ਕੇ ਲੱਗੀ ਆ ਛਾਲ ਮਾਰਨ, ਕਿਹਦੀ ਆ ਅੱਗ ਸਾੜਦੀ ਹੈ ਕਿ ਨਹੀਂ, ਜਾਂ ਬਿਮਾਰੀ ਤਰਕ ਅੱਲਾ ਨੇ ਕਹਿ ਜਿਬਰੀ ਅਦਰੇ ਖਬਰਦਾਰ ਦਾ ਦੁਪੱਟਾ ਨਾ ਸੜੇ। ਪਤਾ ਨਹੀਂ ਕੀ ਸੁਣਦੇ ਹੋ, ਖਬਰਦਾਰ ਦਾ ਦੁਪੱਟਾ ਨਾ ਸੜੇ, ਖਬਰਦਾਰ ਦਾ ਦੁਪੱਟਾ। ਮੈਂ ਕਹੀ ਜਾ ਰਿਹਾ ਜਿੰਨਾ ਚਿਰ ਕੱਪੜੇ ਨਾਲ ਖਬਰਦਾਰ ਦਾ ਦੁਪੱਟਾ, ਆਪ ਪਾਪ ਦੇ ਚੁੱਕ ਕੇ ਇਹਨੂੰ ਕੋਲ ਇਬਰਾਹਿਮ ਦੇ ਕਦਮਾਂ ਦੇ ਬਿਠਾ, ਜਿਹੜੀ ਇਬਰਾਹਿਮ ਨੂੰ ਮੰਨ ਕੇ ਛਾਲ ਮਾਰੇ, ਉਹ ਅੱਗ ਸਾੜਦੀ ਨਹੀਂ, ਚਵਲਾ ਮੁਹੰਮਦ ਨੂੰ ਮੰਨ ਕੇ ਮਾਰੇ। ਜਨਾਨੀ ਸੀ ਬੇਈਮਾਨ, ਆਪਦੀ ਤੇ ਪੁੱਤਰ ਨੂੰ ਬਦਤਮੀਜ਼ ਸੀ, ਉਹ ਰੋਟੀਆਂ ਵੀ ਪਕਾਉਂਦੀ ਬਗੈਰ ਕੋਲ ਬੈਠਾ ਹੈ।
ਆਪਣੀ ਬੇਬੇ ਦੇ ਤੇ ਮਾਂ ਕੀ ਵੇਖਣਾ ਤੇਰਾ ਪਿਓ ਇਹ ਕੀ ਪਿਆ ਕਰਦਾ ਹੈ ਜਾ ਪੁੱਛ ਉਹ ਕਿਨਾਰ ਆ ਕੇ ਪੁੱਛਦਾ ਅੱਬਾ ਇਹ ਕੀ ਪਿਆ ਕਰਦੇ ਹੋ ਫਰਮਾਇਆ ਪੀੜੀ ਬਣਾਉਣੀ ਹੈ ਉਹਦੇ ਮੈਂ ਫੱਟੇ ਪਿਆ ਰੱਖਣਾ ਉਹਨੇ ਆ ਕੇ ਬੇਬੇ ਨੂੰ ਦੱਸਿਆ ਵੀ ਅੱਬਾ ਪਿਆਂ ਦੇ ਵੀ ਬੇੜੀ ਬਣਾਉਣੀ ਹੈ ਤੇ ਮੈਂ ਤਖਤੇ ਦੰਦਨ ਦਿਆਂ ਉਹਨੇ ਕਿਹਾ ਅੱਬੇ ਨੂੰ ਪੁੱਛ ਵੀ ਬੇੜੀ ਕੀ ਕਰਨੀ ਆ 40 ਸਾਲ ਹੋ ਗਏ ਤੇ ਤਿਵੇਂ ਹੀ ਨਹੀਂ ਪਿਆ ਬੇੜੀ ਤੇ ਉੱਥੇ ਚੱਲਦੀ ਜਿੱਥੇ ਪਾਣੀ ਹੋਵੇ ਸਰਕਾਰ ਨੇ ਕਿਹਾ ਪਾਣੀ ਆਏਗਾ ਉਹਦੀ ਮਾਂ ਫਿਰ ਕਹਿੰਦੀ ਅੱਬੇ ਨੂੰ ਪੁੱਛ ਨਲਾਇਕ ਬੀਵੀ ਅੱਬੇ ਨੂੰ ਪੁੱਛ ਪਾਣੀ ਕਿੱਥੋਂ ਆਏਗਾ ਫਰਮਾਇਆ ਜਿੱਥੇ ਤੂੰ ਰੋਟੀਆਂ ਵੀ ਪਕਾਉਣੀਆਂ ਨੇ ਇਸ ਤੰਦੂਰ ਚੋਂ ਨਿਕਲੇਗਾ ਮੇਰਾ ਖਿਆਲ ਹੈ ਬੋਰ ਹੋ ਰਿਹਾ ਤੁਸੀਂ ਤੁਸੀਂ ਰੋਟੀਆਂ ਵੀ ਪਾਣੀ ਲਏ ਸਰ ਤੰਦੂਰੀ ਚੋਂ ਨਿਕਲੇਗਾ ਉਹਨੇ ਰੋਟੀ ਦਾ ਪੇੜਾ ਰੱਖਿਆ ਉੱਥੇ ਤੇ ਡੌਂਡੀ ਪਿੱਟਣੀ ਸ਼ੁਰੂ ਕਰਦੀ ਬਾਹਰ ਨਿਕਲਣ ਮੇਰੇ ਬੰਦੇ ਦੀ ਗੱਲ ਸੁਣੀ ਜੇ ਇਹ ਪਿਆਦਾ ਤੰਦੂਰ ਚੋਂ ਲੱਗਦੀ ਤੰਦੂਰੀ ਚੋਂ ਕੋਲੇ ਤੇ ਨਿਕਲਦੇ ਨੇ ਬੱਕਰੀ ਰੱਸਾ ਖੋਲ ਕੇ ਹੱਥ ਫੜੀ ਚੁੱਲੀ ਸੁੱਟੀ ਹੈ ਮੋਢੇ ਤੇ ਗਰੀਬ ਦੇ ਕੋਲ ਹੈ ਗਈ ਇਹ ਟੁੱਟ ਪਈ ਹੈ ਅੱਗੇ ਉਹ ਗਈ ਨੂਹ ਅਲੈਹਿਸ ਸਲਾਮ ਫੱਟੇ ਪਰ ਰਗੜ ਦੇ ਇਹ ਮਨਣ ਵਾਲੀ ਹੈ ਗਰੀਬ ਆ ਕੇ ਕਹਿੰਦੀ ਕੀ ਪਾ ਕਰਦੇ ਹੋ ਸਰਕਾਰ ਨੇ ਕਿਹਾ ਬੇੜੀ ਬਣਾਉਣੀ ਹੈ ਤੇ ਫੱਟੇ ਪੈ ਰਹਿਣਾ ਫੱਟੇ ਉਹਾਂ ਤੇ ਇਹ ਮੀਂਹ ਦੇ ਪਿਆ ਨੇ 40 ਸਾਲ ਹੋ ਗਏ ਕਹਿ ਕੇ ਤੇ ਇਹ ਪਾਣੀ ਕਿੱਥੋਂ ਆਏਗਾ ਆਪ ਫਰਮਾਉਂਦੇ ਨੇ ਉਹ ਜਿੱਥੇ ਮੇਰੀ ਜਨਾਨੀ ਰੋਟੀਆਂ ਵੀ ਬਣਾਉਂਦੀਆਂ ਨਾ ਇਸ ਤੰਦੂਰ ਵਿੱਚੋਂ ਸ਼ੁਰੂ ਹੋਏਗਾ ਮਾਈ ਬੋਲ ਕੇ ਕਹਿੰਦੀ ਸਦਕੇ ਜਾਵਾਂ ਨਬੀਏ ਮੇਰਾ ਕਦੀ ਤੰਦੂਰਾਂ ਵਿੱਚੋਂ ਪਾਣੀ ਨਿਕਲਿਆ ਨਹੀਂ ਕਦੀ ਤੰਦੂਰਾਂ ਵਿੱਚੋਂ ਪਾਣੀ ਨਿਕਲਿਆ ਨਹੀਂ ਪਰ ਜੇ ਤੁਸੀਂ ਆਉਂਦੇ ਹੋ ਪਾਣੀ ਪਾਣੀ ਆਸਮਾਨ ਤੱਕ ਕਸ਼ਤੀ ਵਿੱਚ 80 ਜੋੜੇ ਪਾ ਲਿਆ ਹਜ਼ਰਤ ਨੂਹ ਅਲੈਹਿਸ ਸਲਾਮ ਨੇ ਤੇ ਉਹ ਮਾਈ ਭੁੱਲ ਗਈ ਸੁਭਾਨ ਅੱਲਾਹ ਮਾਈ ਨੂੰ ਮਾਣਾ ਭੁੱਲ ਗਿਆ ਜਾਂ ਕਸ਼ਤੀ ਚੱਲੀ ਪਹਿਲਾ ਨੁਕਤਾ ਹੈ ਜਿਹੜਾ ਮੈਂ ਇੱਥੇ ਲੱਗਾ ਬਿਆਨ ਕਰਨ ਤੇ ਮੈਂ ਚੈੱਕ ਕਰਨਾ ਕਿ ਪੀਰ ਮੱਲੀਏ ਨੂੰ ਸਮਝਦੇ ਨੇ ਕਰੇ 6 ਮਹੀਨੇ ਜਾਂ 40 ਦਿਨ ਕਸ਼ਤੀ ਪਾਣੀ ਦੀ ਸਤਾ ਤੇ ਚੱਲੀ ਫਿਰ ਆ ਕੇ ਰੁਕੀ ਏ ਜਿਹੜੀ ਪਹਾੜੀ ਤੇ ਉਹਦਾ ਨਾਂ ਹੈ ਜੂਦੀ ਪਹਾੜ ਜੂਦੀ ਇਹ ਮੈਨੂੰ ਗੱਲ ਹਜ਼ਮ ਨਹੀਂ ਹੋਈ ਵੀ ਯਾਰ ਅੱਜ ਰੋਕਣੀ ਸੀ ਤੇ ਤੂਰ ਤੇ ਰੋਕੇ ਆ ਜੇ ਰੋਕਣੀ ਸੀ ਤੇ ਉਹਦ ਤੇ ਰੋਕੇ ਆ ਜੇ ਰੋਕਣੀ ਸੀ ਤੇ ਅਬੂ ਕੁਬੈਸ ਤੇ ਰੋਕੇ ਆ ਚੱਲ ਛੋਟੀ ਜੀ ਪਹਾੜੀ ਸਭਾ ਤੇ ਰੋਕਦੇ ਆ ਜੇ ਉਹ ਨਹੀਂ ਤੇ ਨਬੀ ਦਾ ਘਰ ਮਰਵਾ ਵਾਲਾ ਸੀ ਮਰਵਾ ਤੇ ਰੋਕਦੇ ਆ ਇੱਥੇ ਕੀ ਹੈ ਅੱਜ ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਹੱਕ ਹੱਕ ਦੇ ਨਾਰੇ ਮਾਰੇ ਨੇ ਪਤਾ ਲੱਗਾ ਇਸ ਪਹਾੜੀ ਦੇ ਦਾਮਨ ਥੱਲੇ ਇੱਕ ਪਿੰਡ ਬਣੇਗਾ ਜਿਹਦਾ ਨਾਮ ਹੋਏਗਾ ਜਿਲਾਲ ਓਏ ਯਾਰ ਮਿਆਲਾ ਨਬੀਆਂ ਦੇ ਬੇੜਿਆਂ ਨੂੰ ਵੀ ਅਗਰ ਪਨਾਹ ਮਿਲਦੀ ਏ ਉਹ ਬੋਲੋ ਓਏ ਯਾਰਮੀ ਵਾਲੇ ਨੂੰ ਮੰਨਣ ਵਾਲੇ ਤੇ ਮੇਰੇ ਗੌਸ ਦੇ ਡੇਰੇ ਦੇ ਜਾਂ ਬੇੜੀ ਰੁਕੀ ਮਾਜ਼ੂਮ ਜਲਦੀ ਸਮੇਟ ਕੇ ਆਪਣੇ ਵਾਲ ਆ ਰਿਹਾ ਉਤਰੇ ਨੇ ਨੂਹ ਅਲੈਹਿਸ ਸਲਾਮ ਉਹ 80 ਜੋੜੇ 160 ਬੰਦੇ ਦੇ ਬੁੱਢੀਆਂ ਮਗਰ ਟੁੱਟ ਪੈ ਆਫਰ ਓਏ ਇੱਥੇ ਕਰਮਲੀ ਵਸਦਾ ਸੀ ਉਹ ਸਭ ਕੁਝ ਨਾਲ ਹੋ ਗਿਆ ਨਾ ਇੱਥੇ ਅੱਗਾਂ ਮਿਲਾ ਕਰ ਸੀ ਇੱਥੇ ਮਾਝੇ ਦਾ ਘਰ ਸੀ ਅੱਲਾ ਦਾ ਨਬੀ ਦੱਸਦਾ ਮੈਨੂੰ ਵੇਖਿਆ ਸਮਝ ਇੱਥੇ ਇਹ ਅਕਰਮ ਦਾ ਘਰ ਸੀ ਇੱਥੇ ਅਸਲਮ ਦਾ ਘਰ ਸੀ ਯਕਦਮ ਅੱਲਾ ਦੇ ਨਬੀ ਨਾਲ ਜੁੜ ਅੰਚਾ ਕੀਤਾ ਨਾਲ ਜਾ ਕੇ ਕੀ ਹੋਇਆ ਵੀਰ ਦੇ ਨੇ ਕੁੱਲੀ ਵੀ ਹੈ ਝੁੱਲੀ ਵੀ ਹੈ ਤੇ ਮਾਈ ਵੀ ਹੈ ਕੁੱਲੀ ਵੀ ਹੈ ਝੁੱਲੀ ਵੀ ਹੈ ਮਾਈ ਵੀ ਹੈ ਜਾ ਮਾਈ ਨੇ ਵੇਖਿਆ ਅੱਲਾ ਦੇ ਨਬੀ ਨੂੰ ਆਉਂਦਿਆਂ ਕੁੰਡੀ ਮਾਰੀ ਕੁੱਲੀ ਨੂੰ ਝੁੱਲੀ ਸੁੱਤੀ ਮੋਢੇ ਤੇ ਬੱਕਰੀ ਦੀ ਫੜੀ ਰੱਸੀ ਤੇ ਕਹਿੰਦੀ ਆ ਗਿਆ ਕਿੱਥੋਂ ਆ ਗਿਆ ਵਾ ਮੈਂ ਕਿੱਥੇ ਸੱਦ ਲੈਣਾ ਮੈਨੂੰ ਆ ਗਿਆ ਆਪਨੇ ਕਿਉਂ ਮਾਈ ਉਹ ਤੇ ਆ ਕੇ ਉਹ ਆ ਕੇ ਉੱਠ ਕੇ ਦਾਦਿਆ ਜੇ ਮੂੰਹ ਛੱਡਿਆ ਜੇ ਥੱਲੇ ਤੇ ਉੱਠਿਆ ਜੇ ਆ ਕੇ ਤੁਰ ਗਿਆ ਖੁਦਾ ਦੀ ਕਸਮ ਅਗਰ ਮਾਈ ਨੂੰ ਮੰਨੇ ਤੂਫਾਨ ਆਉਂਦਾ ਤੁਰ ਜਾਂਦਾ ਪਤਾ ਲੱਗਦਾ ਨਹੀਂ ਓਏ ਤੂੰ ਮੁਹੰਮਦ ਨੂੰ ਮੰਨ ਓਏ ਕਿਆਮਤ ਆਏਗੀ ਲੰਘ ਜਾਏਗੀ ਨਾਰੇ ਰਿਸਾਲਾ ਹਾਦਰ
ਚਵਲਾ ਅੱਜ ਵਕਤ ਹੀ ਡੇਰਾ ਲਾ ਮੁਹੰਮਦ ਦੇ ਡੇਰੇ ਦੇ ਮਾਈ ਮੰਨ ਲੈ ਰੂਹ ਨੂੰ ਕਿਆਮਤ ਆਵੇ ਤੇ ਲੰਘ ਜਾਵੇ ਤੇ ਪਤਾ ਲੱਗਦਾ ਨਹੀਂ ਤਫਸੀਰ ਕਰ ਜਾ ਕੇ ਕਰਨੇ ਨੂੰ ਸਿਰਫ ਸੁਣਨਾ ਨੇ ਤੇ ਤੂੰ ਮੰਨ ਸਦੀਕ ਅਕਬਰ ਦੇ ਮੌਲਾ ਨੂੰ ਉਹ ਬੋਲ ਓਏ ਤੂੰ ਮੰਨ ਅਲੀ ਦੇ ਮੌਲਾ ਕਾਇਨਾਤ ਦਾ ਮੌਲਾ ਅਲੀ ਹੈ ਤੇ ਅਲਾ ਦਾ ਅਲੀ ਦਾ ਮੌਲਾ ਨਬੀ ਹੈ ਖੁਦਾ ਦੀ ਕਸਮੀ ਮੇਰੇ ਨਬੀ ਨੇ ਕਿਹਾ ਜਿੰਨਾ ਵਕਤ ਦੀ ਜਿਗਰ ਜਾਣੇ ਹੋਇਆ ਸਰ ਹੋਏ ਜਿੰਨਾ ਵਕਤ ਅਸਰ ਦੀ ਨਮਾਜ਼ ਪੜ੍ਹਨ ਤੇ ਲੱਗਦਾ ਹੈ ਨਾ ਇੰਨਾ ਟਾਈਮ ਹੋਏਗਾ ਅੱਲਾ ਵਾਲਿਆਂ ਵਾਸਤੇ ਕਿਆਮਤ ਲੰਘਣ ਲਈ ਦਿਨ ਮੈਂ ਸਮਝਾ ਦਿੱਤਾ ਉਹ 50,000 ਸਾਲ ਦਾ ਦਿਨ ਉਹਨਾਂ ਲਈ ਆਉਣਾ ਹੈ ਜਿਹੜੇ ਮੁਨਕਰ ਨੇ ਮੰਨਣ ਵਾਲਿਆਂ ਵਾਸਤੇ ਤੇ ਅਸਰ ਦੀ ਨਮਾਜ਼ ਹੋਣੀ ਹੈ ਅੱਜ ਇਸ ਤੇਰੇ ਤੇ ਬਹਿ ਜਾ ਅੱਜ ਖੁਦਾ ਦੀ ਕਸਮ ਮੈਂ ਖੁਸ਼ ਨਸੀਬ ਇਨਸਾਨ ਹਾਂ ਜਿਹਨੇ ਬਰੇਲੀ ਸ਼ਰੀਫ ਜਾ ਕੇ ਹਾਜ਼ਰੀ ਦਿੱਤੀ ਹੈ ਆਲਾ ਹਜ਼ਰਤ ਦੀ ਕਬਰ ਤੇ ਚਾਦਰ ਪਾਈ ਨਾ ਜਾਵੇ ਕੀ ਦੱਸਾਂ ਮੈਂ ਕਿੱਥੇ ਕਿੱਥੇ ਪੜ੍ਹਿਆ ਤੇ ਕਿੱਥੇ ਕਿੱਥੇ ਗਿਆ ਇਹ ਪਿਆਰ ਦੀਆਂ ਗੱਲਾਂ ਕਿਹਨੂੰ ਕਿਹਨੂੰ ਦੱਸਾਂ ਕਾਸ਼ ਪਾਕਰ ਮੌਲੀਆਂ ਦੀ ਵੀ ਮੇਰੇ ਨਾਲ ਬਣ ਜਾਏ ਆਮੀਨ ਕਹੋ ਆਮੀਨ ਕਹੋ ਸ਼ੀਆ ਹੀ ਸ਼ੀਆ ਗੌਸ ਦੇ ਦਰਬਾਰ ਤੇ ਜਾਂਦੇ ਨੇ ਮੈਨੂੰ 3 ਸਾਲ ਹੋ ਗਿਆ ਉੱਥੇ ਪੜ੍ਹਦਿਆਂ ਨੈਟ ਖੋਲ ਤੇ ਲਿਖ ਨਜ਼ਮ ਸ਼ਾਹ ਤੈਨੂੰ ਪਤਾ ਲੱਗੇਗਾ ਕਿ ਗੌਸ ਦੇ ਦਰਬਾਰ ਤੇ ਮੈਂ ਪੜ੍ਹ ਰਿਹਾ ਤੇ ਹਜ਼ਾਰਾਂ ਦਾ ਮਜਮਾ ਗਏ ਅੱਜ ਇਹਨਾਂ ਦੇ ਡੇਰੇ ਤੇ ਬਹਿ ਜਾ ਅੱਜ ਇਹਨਾਂ ਦੀ ਮੰਨ ਲੈ ਯਕੀਨ ਜਾਣ ਇਹਨਾਂ ਦੇ ਨਾਲ ਠਹਿਰ ਮੈਂ ਫਿਕਰਾ ਲੱਗਾ ਬੋਲਣ ਫਿਰ ਮੈਂ ਹਜ਼ੂਰ ਦੇ ਵਿਹੜੇ ਆਉਣਾ ਚਾਹੁੰਦਾ ਕਿਉਂਕਿ ਮੇਰੀ ਤੇ ਗਲਾ ਹੈ ਨਾ ਜਿਹੜੀਆਂ ਨਮਾਜ਼ਾਂ ਹੋਰ ਨੇ ਯਜ਼ੀਦ ਮਗਰ ਪੜ੍ਹੀਆਂ ਸੀ ਉਹ ਹੋ ਗਈਆਂ ਨੇ ਤੁਹਾਨੂੰ ਪੁੱਛਣ ਡਿਆ ਥੱਲੇ ਜਿਹੜੀਆਂ ਨਮਾਜ਼ਾਂ ਯਜ਼ੀਦ ਮਗਰ ਪੜ੍ਹਦਾ ਰਿਹਾ ਇਬਨੇ ਜ਼ਿਆਦ ਮਗਰ ਪੜ੍ਹਦਾ ਰਿਹਾ ਹੋ ਗਈਆਂ ਨੇ ਹੁਸੈਨ ਮਗਰ ਤੇ ਨੇ ਇੱਕ ਵੀ ਨਹੀਂ ਪੜ੍ਹੀ ਆਇਆ ਤੇ ਆਪਣੇ ਫਰਮਾ ਰੋਇਲ ਅਲ ਜਿਹਾਦ ਚੱਲ ਚੱਲ ਮੈਂ ਜਾ ਕੇ ਕਦਮ ਚੁੰਮ ਕੇ ਮੇਰੀ ਰੂਹ ਨੇ ਕਿਹਾ ਮੌਲਾ ਜਿਹੜੀਆਂ ਉੱਧਰ ਪੜ੍ਹੀਆਂ ਉਹ ਗਈਆਂ ਤੇ ਹੁਣ ਤੁਸੀਂ ਵਕਤ ਦੇ ਇਮਾਮ ਹੋ ਤੁਸੀਂ ਜ਼ੋਰ ਪੜ੍ਹਾ ਰਹੀ ਹੈ ਆਖਰੀ ਨਮਾਜ਼ ਜ਼ਿੰਦਗੀ ਦੀ ਤੇ ਇਹਨੂੰ ਵਿਚਾਰਿਆਂ ਨੂੰ ਇੱਕ ਮਗਰ ਪੜ੍ਹ ਲੈਣਗੇ ਫਰਮਾਇਆ ਜੇ ਨਮਾਜ਼ ਪੜ੍ਹ ਕੇ ਗਿਆ ਨਾ ਤੇ ਮੌਲਵੀ ਆਖਣਗੇ ਹੋਰ ਕੋ ਨਮਾਜ਼ ਜੰਨਤ ਲੈ ਗਈ ਸ਼ਬੀਰ ਦਾ ਪਿਆਰ ਨਜ਼ਰ ਲੈ ਗਿਆ ਜੰਨਤ ਲੈ ਗਿਆ ਫਿਰ ਇਹ ਜੰਨਤ ਦੇ ਵਾਰਸ ਨਹੀਂ ਇਹਨਾਂ ਦੇ ਨੌਕਰ ਜੰਨਤਾਂ ਵੰਡਦੇ ਬਗਦਾਦ ਜਾ ਕਦੀ ਮੈਂ ਤੈਨੂੰ ਪਹਿਲੋਂ ਦੀ ਕਬਰ ਵਿਖਾਵਾਂ ਜਿਹੜਾ ਦਾ ਸੀ ਜੰਨਤ ਲੈ ਲਓ ਉਹ ਕਨੇਰੀਆਂ ਚੁਹਾਰੇ ਵਿੱਚ ਨਾ ਲਿਓ ਅਲੀ ਦੇ ਨੌਕਰ ਜੰਨਤਾਂ ਵੰਡਦੇ ਨੇ ਤਾਂ ਹੀ ਤੇ ਆਲਾ ਹਜ਼ਰਤ ਕਿਹਾ ਸੀ ਮਰੇ ਖੁਰਕ ਪਈ ਆਜ ਲੈ ਆਜ ਮਦਦ ਕੱਲ ਨਾ ਮਾਨੇਗੇ ਕਿਆਮਤ ਮੇ ਅਗਰ ਉੱਚੀ ਬੋਲੋ ਮੰਨ ਗਿਆ ਅੱਜ ਵਕਤ ਹੀ ਇਹਨਾਂ ਦੇ ਡੇਰੇ ਤੇ ਬਹਿ ਜਾਓ ਅੱਜ ਟਾਈਮ ਹੀ ਇਹਨਾਂ ਦੇ ਕੋਲ ਲੰਮਾ ਪੈ ਜਾ ਖੁਦਾ ਦੀ ਕਸਮੇ ਇਹਨਾਂ ਅੱਗੇ ਝੁਕਿਆ ਹੋਇਆ ਬੰਦਾ ਸਾਰੇ ਦੋਸਤੀ ਹੋਣਗੇ ਸਿਰਫ ਇੱਕ ਫਿਰਕਾ ਜਲਦੀ ਹੋਏਗਾ ਉਹ ਜਿਹੜੇ ਦੋਸਤੀ ਹੋਣਗੇ ਉਹਨਾਂ ਚ ਨਮਾਜ਼ੀ ਨਹੀਂ ਹੋਣੇ ਹਾਜੀ ਰੋਜ਼ੇਦਾਰ ਸਕਾਤੀ ਤਾਇਦਾਂ ਪੜਨ ਵਾਲੇ ਤੇ ਫਿਰ ਨਮਾਜ਼ ਦੇ ਜਨਮ ਨਾਲ ਜਾਂਦੇ ਨੇ ਜੇ ਨਮਾਜ਼ ਜਨਤ ਜਾਇ ਤੋ ਬਹੱਤਰ ਦੋ ਦੋ ਫਿਰ ਨਾ ਜਾਣ ਨਮਾਜ਼ ਨਹੀਂ ਪੜੇਗਾ ਤੇ ਛਿੱਤਰ ਪੈਣਗੇ ਇਹ ਵਾਜਬਾ ਤੇ ਸ਼ਰੀਅਤ ਲੇਕਿਨ ਜੰਨਤ ਲਿਜਾਣ ਵਾਲੀ ਚੀਜ਼ ਅਕੀਦਾ ਸਹੀ ਕਰ ਅਕੀਦਾ ਤੇਗ ਹੋਵੇ ਸਾਲਮ ਤੇ ਵਿੱਚ ਉਹਦੇ ਇੱਕ ਕਤਰਾ ਪਿਸ਼ਾਬ ਦਾ ਸੁੱਟ ਦਈਏ ਉੱਤੋਂ 20 ਕਿਲੋ ਦੁੱਧ ਪਾਈਏ ਫਿਰ ਪਲੀਤ ਕਹੋ ਨਪਾਕ ਦਾ ਸਮਝ ਪਲੀਤ ਨਾ ਵਿੱਚ 10 ਕਿਲੋ ਲਿਆ ਕੇ ਸਮਸਮ ਪਾ ਦਈਏ ਉਹ
ਕੋਈ ਕਤਰਾ ਕੱਢ ਵਿੱਚੋਂ ਹੋਏ ਵਾਲੇ ਪਾਸ ਆਉਣਾ ਚਾਹਨਾ ਬੋਲਦੇ ਜੋ ਹੋ ਰਿਹਾ ਕੇ ਬੋਲ ਕੋਲ ਨਬੀ ਕਿੰਨੇ ਨੇ ਪੜ੍ਹੇ ਲਿਖੇ ਲੋਕ ਪਿੱਛੇ ਪਹਿਲੇ ਨਬੀ ਦਾ ਨਾਂ ਹੈ ਆਦਮ ਅਲੈ ਸਲਾਮ ਇਹ ਸਾਡਾ ਅੱਬਾ ਜਿਨ੍ਹਾਂ ਦਾ ਅੱਬਾ ਆਦਮ ਨਜ਼ਰ ਆ ਖੜੇ ਹੁਣ ਅਗਰ ਉੱਤਾ ਸਮਝਣਾ ਤਾਂ ਦੁੱਖ ਬੜਾ ਹੋਏਗਾ ਸਾਰਿਆਂ ਦਾ ਅੱਬਾ ਕਿਹੜਾ ਬੋਲੋ ਆਦਮ ਅਲੈ ਸਲਾਮ ਨੂੰ ਰੱਬ ਨੇ ਬਣਾਇਆ ਸੜੀ ਹੋਈ ਮਿੱਟੀ ਵਿੱਚੋਂ ਸਾਡਾ ਅੱਬਾ ਬਣਿਆ ਮਿੱਟੀ ਵਿੱਚੋਂ ਕਿਆਮਤ ਦਾ ਫਿਕਰ ਹੈ ਕਿ ਮੈਂ ਲਾਹੌਰ ਪੜਿਆ ਸੀ ਅੱਧਾ ਘੰਟਾ ਧਮਾਲ ਪਈ ਪਤਾ ਨਹੀਂ ਤੁਸੀਂ ਪੀਰ ਮੱਟੀਏ ਕੀ ਕਰੋਗੇ ਆ ਸਾਡਾ ਅੱਬਾ ਬਣਿਆ ਸਾਡਾ ਅੱਬਾ ਜੀ ਬਣੇ ਨੇ ਅਸੀਂ ਮਿੱਟੀ ਚੋਂ ਨਹੀਂ ਬਣੇ ਹੋ ਵੱਲਾ ਦੀ ਖਲਕ ਮਨਲ ਮਾਏ ਬਸ਼ਰ ਅਸੀਂ ਬਣੇ ਆ ਇਨ ਖਲਕ ਨਲ ਇਨਸਾਨ ਮੇ ਨੁਤਫਤ ਨ ਮਿਸ਼ਾਜ ਅਸੀਂ ਬਣੇ ਆ ਮਾਂ ਦੇ ਬਾਪ ਦੇ ਮਿਕਸ ਹੋਏ ਪਾਣੀ ਚੋਂ ਸਾਡਾ ਅੱਬਾ ਮਿੱਟੀ ਚੋਂ ਮੂੰਹ ਤਾਂ ਰੱਖੀ ਹੋਏ ਸਾਡਾ ਅੱਬਾ ਮਿੱਟੀ ਚੋਂ ਅਸੀਂ ਉਹਦੀ ਔਲਾਦ ਬਣੇ ਆ ਪਾਣੀ ਚੋਂ ਜਦ ਅਸੀਂ ਆਪਣੇ ਅੱਬੇ ਦੀ ਮਿਸਲ ਨਹੀਂ ਬਤੂਲ ਦੇ ਅੱਬੇ ਦੀ ਮਿਸਲ ਨਜ਼ਮ ਸ਼ਾਹ ਆਖਰੀ ਨਬੀ ਈਸਾ ਬਣਾ ਗਏ ਆਪਣੇ ਰਸੂਲ ਤੋਂ ਅਲਾਵਾ ਪਹਿਲਾ ਨਬੀ ਆਦਮ ਅਲੈ ਸਲਾਮ ਨਜ਼ਮ ਸ਼ਾਹ ਜਦੋਂ ਸਮਝਿਆ ਨਾ ਜਿਹਨੂੰ ਮੈਂ ਵਾਪਸੀ ਤਾਂ ਗੱਡੀ 'ਚ ਨਹੀਂ ਪਾਉਣਾ ਪਹਿਲਾ ਆਦਮ ਅਲੈ ਸਲਾਮ ਆਖਰੀ ਈਸਾ ਉਤਾਰ ਰੱਖਿਆ ਜਾ ਮੂੰਹ ਤੂਫਾਨ ਦੇ ਈਸਾ ਅਲੈ ਸਲਾਮ ਇਹ ਦੋਵੇਂ ਮੇਰੇ ਨਬੀ ਦੇ ਪਿੱਛੇ ਨਮਾਜ਼ ਪੜ੍ਹਨ ਵਾਲੇ ਮੁਕਤਦੀ ਨੇ ਯਾਨੀ ਪਹਿਲਾ ਆਦਮ ਅਲੈ ਸਲਾਮ ਮੇਰੇ ਮਾਲਕ ਇਹ ਮੇਰਾ ਫਿਕਰਾ ਪੀ ਨਾ ਜਾਣਾ ਆਖਰੀ ਈਸਾ ਅਲੈ ਸਲਾਮ ਪਹਿਲਾ ਵੀ ਨੁਤਫੇ ਤੋਂ ਪਾਕ ਆਖਰੀ ਵੀ ਨੁਤਫੇ ਤੋਂ ਪਾਕ ਕਾਸ਼ ਤੂੰ ਸਮਝਿਆ ਮੈਂ ਕੀ ਪੜਿਆ ਪਹਿਲਾ ਵੀ ਨੁਤਫੇ ਤੋਂ ਪਾਕ ਆਖਰੀ ਵੀ ਬੋਲੋ ਅਗਰ ਮੁਬਾਦਲਾ ਲਗਵਾ ਕਰਨ ਖੁਦਾ ਦੀ ਕਸਮ ਦਿਨ ਤੋਂ ਬਾਅਦ ਈਸਾ ਅਲੈ ਸਲਾਮ ਪੀ ਕੇ ਤੇ ਬੋਲੇ ਨੇ ਤੇ ਬੋਲ ਕੇ ਕੀ ਆਦੇ ਰਹੀ ਅਬਦੁੱਲਾ ਤਾਨੀ ਅਲ ਕਿਤਾਬ ਵਾ ਜਾਨਨੀ ਨਬੀਆ ਤਿੰਨ ਦਿਨ ਤੋਂ ਬਾਅਦ ਤੇ ਕੀਤਾ ਕੀ ਏ ਆਪਣਾ ਤਾਰਫ ਕਰਿਆ ਅੱਲਾ ਦਾ ਬੰਦਾ ਤੇ ਬੇਬੇ ਦੀ ਪਾਕ ਦਾ ਅਮਨੀ ਦੀ ਗਵਾਹੀ ਦਿੱਤੀ ਹੈ ਮੇਰਾ ਨਬੀ ਦੁਨੀਆ 'ਚ ਆਉਂਦਿਆਂ ਸਰ ਸਜਦਾ ਕੀਤਾ ਤੇ ਕਹਿੰਦਾ ਅਸ਼ਹਦੁ ਅੱਲਾ ਇਲਾਹ ਵਾ ਸ਼ਹਦੁ ਅੰਨੀ ਰਸੂਲੁੱਲਾ ਉਹ ਈਸਾ ਬੋਲੇ ਤਿੰਨ ਦਿਨ ਤੋਂ ਬਾਅਦ ਮੇਰਾ ਨਬੀ ਬੋਲੇ ਪਹਿਲੇ ਦਿਨ ਈਸਾ ਤਾਰਫ ਕਰਾਇਆ ਆਪਣਾ ਮੇਰਾ ਨਬੀ ਤਾਰਫ ਕਰਾਇਆ ਉਹਦਾ ਬੋਲੇ ਨੇ ਬਸ ਤਮੀਦ ਮੁੱਕ ਗਈ ਥਾਗਤ ਬਸ